जी आई एन प्यारे विद्यार्थियों, सीनियर सेकेंडरी क्लासेस दी इंग्लिश दी बुक इंग्लिश ग्रामर एंड कंपोजिशन लेसन नंबर 16, जिसका सिरलेख है प्रेसी राइटिंग। वो सारी एक्सरसाइजेज पंजाब स्टेट एजुकेशन बोर्ड की किताब दी असं पूरी कर चुके हैं। पर बच्चों इस वीडियो में असं एक्स्ट्रा एक्सरसाइज करते पे हाँ, जिड़ी कि प्राइवेट पब्लिशर JBD की किताब चो एक स्टूडेंट ने मैंने भेजी है करने लिए। उन्होंने कहा तो वो एक्स्ट्रा एक्सरसाइज नंबर 25 जड़ी है इस वीडियो में असी करांगे। तुसी वीडियो नूं बड़े ध्यान दे नाल देखो, सुनो ते समझो। प्रेसी जो तुहाडे लई तैयार कीती गई उन्हों अपनी नोटबुक में कॉपी डाउन कर लो, और बाद विचों बिना देखे अपने आप इस प्रेसी नूं अपने शब्दों में भी लिखण का अभ्यास जरूर करो, ताकि तुसी अपने तौर पर प्रेसी बनाने की जाच सीख सको। ते नाले तुहानूं कुछ नुकते दसांगा जिहदे राहीं तुसी प्रेसी बनाना छेती सीख जाओगे। सो आओ शुरू करिए। ते अग्गे वधण तों पहले प्यारे विद्यार्थी दस दूं कि इसी चैनल के उत्ते 12th इंग्लिश नाम की एक प्लेलिस्ट हो रही है, 11th इंग्लिश नाम की प्लेलिस्ट हैगी है, जिस 11 की आ रेनबो ऑफ लाइफ शायद हैगी है, रेनबो ऑफ इंग्लिश, तो 12th क्लास की किताब है जी, सॉरी पेनोरमा ऑफ लाइफ हैगी 11th की, तो रेनबो ऑफ लाइफ जी 12th क्लास की, वो बुक्स की जीडिया लैसनस ने रीडिंग ट्रांसलेशन क्वेश्चन आंसर भी तैयार करके पाए गए हैं। सो तुसी वो वीडियोज़ भी देख सकते हो। सो बच्चे प्रेसी लिखण लगे मोटे तौर पर चार गल्लां दा ख्याल रखना है। पहली गल तो जो प्रेसी तैयार होएगी उहदा साइज ओरिजिनल पैराग्राफ का 1/3 होना चाहिए है। जे ओरिजिनल पैराग्राफ 150 वर्ड्स है तो तुहाडी प्रेसी विच 50 वर्ड्स होने चाहिए ने, या कह लो कि जे 15 लाइनां है तो तुहाडी प्रेसी जिहड़ी है वो 5 लाइनां विच तैयार होनी चाहिए है। ठीक है, सो इह कम करन लई की नहीं करना। पहली गल तो जो नहीं करना होया कि नहीं, यह नहीं करना कि पैराग्राफ दी उपरलियां 2-3 लाइनां लै लईआं, कभी एक दो लाइन लैनी है तो अखीर से 2-3 लाइन लैनी है। यह तरीका बिल्कुल गलत है, ये एग्जामिनर मतलब कि बेवकूफ नहीं बना सकते, तुहानू नंबर नहीं मिलेंगे इदा करन दे नाल। ठीक है, सो प्रेसी करन तो तैयार करन तो पहले पैराग्राफ नू घट तो घट 2-3 बार हौली हौली सहजे सहजे पढ़ना है, ताकि पता लगे कि पैराग्राफ का मजमून की है, वह विषय वस्तु की हैगी है। ठीक है, शब्दों के अर्थ पता होने चाहिए तुहानू, वह जिवें जिवें रीडिंग तुसीं करी जाओगे अपने शब्दों का भंडार च वाधा होंदा जाएगा, नाले मैं अर्थ करके भी दसांगा। अगली गल है वे ये चो कि गल्लां कट्टियां जा सकदियां, जिहड़ी गल ऑथर जिहड़ा रिपीट करता पिया दोहरा रहा है वो गल नूं तुसीं हटा सकदे हो, जिहड़े एग्जाम्पल दिते जा रहे हैं उदाहरण मिसाल दित्तियां जा रही हैं वो हटा सकदे हो, जिहड़ी व्याख्या की जा रही किसी विषय की किसी सिद्धांत की उन्हों हटाया जा सकता है। तो अगली गल हैगी है वड्डे सेंटेंस नूं छोटा किया जा सकता है, 2-3-4 सेंटेंस नूं रला के एक सेंटेंस का रूप दिता जाता है। सो बच्चों यह जी चीज़ा ने सारिया अभ्यास के नाल कर करके आदि ने। ठीक है, सो तुहाडू प्रेसी विच बहुत सारिया प्रेसियां मैं तैयार कर दती हैं, जे तुसी सारिया नू रीझ दे नाल देखो सुनो ते करो ते तुहानू भी प्रेसी बनाने का जिहड़ा है जिहड़ी कला है वह आ जाएगी। सो आओ देखिए बच्चों इहदे विच की करना है, जिहड़ा पैराग्राफ हुंदा वो जिहड़ियां मोटी मोटी मेन मुख गल्लां हुंदियां उहनां नू अंडरलाइन कर लईदा है, ते फिर अंडरलाइन कीतियां गल्लां नू वक्खरा तौर पर कर लईदा, उहनूं कहिंदे आ रफ ड्राफ्ट, वह करीब साडा अद्धा हो जांदा है। ठीक है ना, मतलब कि तो उस अद्धे तो फिर असं उन्होंने फिर होर घटाना होंगे, उन्होंने फाइनल टच देना होंगे, वो चीज़ा समेटनिया होंगे, तो फिर असी फाइनल प्रेसी जी है इदा 3 पड़ावों के असी तैयार करते हैं। पहले चंगी तरह पढ़ना, अंडरलाइन करना, अंडरलाइन किए ड्राफ्ट तैयार करना, तो उतों की फिर फाइनल प्रेसी तैयार करनी। सो पढ़ते हैं बच्चों, कहते द थिंग अबाउट द थिंग अबव ऑल, अबव ऑल मैंने सब तो उपरली शिखरली गल जी गल हैगी है, दैट अ टीचर शुड एंडेवर, माफ करना बच्चों, एंडेवर का मतलब होंगे जतन करना, कि जो टीचर है उस्ताद है उन्होंने इस गल का जतन करना चाहिए टू प्रोड्यूस पैदा करे इन हिज पीपल्स, अपने सिख्यार्थियों के अपने विद्यार्थियों के इफ डेमोक्रेसी इज टू सरवाइव, जे लोकतंत्र ने जीवदा रहना है तो की सिखावे, इज द काइंड ऑफ टॉलरेंस, सहनशीलता, दूजे के प्रति सहन कर बिरति, दैट स्प्रिंग्स फ्रॉम एन एंडेवर टू अंडरस्टैंड दोज हु आर डिफरेंट फ्रॉम अवर सेल्स, जिहदे विच इह वाला उद्यम होवे पढ़ाउण दा, ते उस उद्यम विचों इह भावना प्रफुल्लित होवे कि जिहड़े लोग साडे वांग नहीं हैगे, जिदा कई दी अखां छोटियां हुंदियां, कई दी मोटियां हुंदियां, कई नीलियां हुंदियां, कोई गोरे हुंदे ने, कोई काले हुंदे ने, कोई भूरे हुंदे ने, कोई छोटे हुंदे ने, है ना, फिर कोई भांत भांत की दुनिया हैगी बच्चों, उहनां दे रीति रिवाज वक्खरे वक्खरे हुंदे ने, बोलियां वक्खरियां वक्खरियां हुंदियां ने, उन्होंने विश्वास वक्रे वक्रे होंगे ने, कि उन्होंने समझा जाए तो प्रवान किया जाए, अंडरस्टैंड दोज हु आर डिफरेंट फ्रॉम अवर सैल्स, जेडे साढ़े तो वक्रा ने, वक्रा खाते हैं, वक्रा बोलते हैं, वक्रा पहनते हैं,
ਉਹਨਾਂ ਨੂੰ ਸਮਝਿਆ ਜਾਵੇ ਤੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ ਕਿ ਉਹ ਵੀ ਪਰਮਾਤਮਾ ਅਕਾਲ ਪੁਰਖ ਬਣਾਏ ਦੇ ਬੰਦੇ ਨੇ। ਅਸੀਂ ਗੁਰਬਾਣੀ ਜੀ ਪੜ੍ਹਦੇ ਨਾ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਠੀਕ ਹੈ ਨਾ। ਸੋ ਖੈਰ ਪੰਜਾਬ ਵਿੱਚ ਤਾਂ ਖੈਰ ਇੱਦਾਂ ਦੀ ਭਾਵਨਾ ਪਰਮਾਤਮਾ ਦੀ ਕਿਰਪਾ ਨਾਲ ਦੂਜਿਆਂ ਸੂਬਿਆਂ ਦੇ ਮੁਕਾਬਲੇ ਬੜੀ ਘੱਟ ਹੈਗੀ ਹੈ। ਸੋ ਕਹਿੰਦੇ ਇਟ ਇਜ਼ ਪਰ ਹੈਪਸ ਅ ਨੈਚੁਰਲ ਇੰਪਲਸ। ਇੰਪਲਸ ਹੁੰਦਾ ਵੀ ਖੁਰਕ ਜਿਹੜੀ ਹੁੰਦੀ ਨਾ, ਕੁਦਰਤੀ ਝੁਕਾਵ ਜਿਹੜਾ ਹੁੰਦਾ ਹੈ। ਕਹਿੰਦੇ ਇਹ ਸ਼ਾਇਦ ਇੱਕ ਕੁਦਰਤੀ ਝੁਕਾਵ ਹੈਗਾ ਟੂ ਵਿਊ ਵਿਦ ਹੋਰਰ। ਹਾਂ, ਜਿੱਦਾਂ ਨਾ ਹੈਰਾਨ ਹੋ ਕੇ, ਬੜੀ ਡਰਿਆ ਹੋਇਆ, ਹੈਰਾਨੀ, ਡਰ ਔਰ ਹੈਰਾਨੀ ਦੇ ਭਾਵ ਦੇ ਨਾਲ ਦੇਖਣਾ ਦੂਜਿਆਂ ਨੂੰ। ਐਂਡ ਡਿਸਗਸਟ, ਡਿਸਗਸਟ ਮੈਨੇ ਹੁੰਦੀ ਨਫ਼ਰਤ, ਘਿਰਣਾ ਦੇ ਨਾਲ। ਆਲ ਮੈਨਰਸ ਐਂਡ ਕਸਟਮਸ ਡਿਫਰੈਂਟ ਫਰੋਮ ਦੋਜ਼ ਟੂ ਸੱਚ ਵੀ ਯੂਜ਼, ਕਿ ਜਿਹੜੇ ਵੀ ਰਿਵਾਜ ਜਾਂ ਜਿਹੜੇ ਕੋਈ ਢੰਗ ਤਰੀਕੇ ਜਿਹੜੇ ਹੈਗੇ ਨੇ ਉਹ ਸਾਡੇ ਤੋਂ ਵੱਖਰੇ ਨੇ, ਉਹਨਾਂ ਨੂੰ ਹਮੇਸ਼ਾ ਮਤਲਬ ਕਿ ਨਫ਼ਰਤ ਦੇ ਨਾਲ ਅਤੇ ਹੈਰਾਨੀ ਦੇ ਨਾਲ, ਮਤਲਬ ਕਿ ਟਿੱਚਰਬਾਜ਼ੀ ਦੇ ਨਾਲ ਉਹਨੂੰ ਦੇਖਿਆ ਜਾਵੇ। ਇਹ ਇੱਕ ਮਨੁੱਖ ਦੀ ਕੁਦਰਤੀ ਬਿਰਤੀ ਹੈਗੀ ਹੈ, ਕਿਉਂਕਿ ਹਰ ਮਨੁੱਖ ਸਮਝਦਾ ਹੈ ਕਿ ਮੈਂ ਹੀ ਬੜਾ ਸਿਆਣਾ ਹੈਗਾ, ਸਾਡੀ ਕੌਮ ਬੜੀ ਸਿਆਣੀ ਹੈਗੀ ਹੈ, ਸਾਡਾ ਦੇਸ਼ ਬੜਾ ਵਧੀਆ ਹੈਗਾ, ਸਾਡਾ ਪਿੰਡ ਬੜਾ ਵਧੀਆ ਹੈਗਾ, ਸਾਡਾ ਸੂਬਾ ਬੜਾ ਵਧੀਆ ਹੈ। ਇਹ ਹਉਮੈ ਦੇ ਕਈ ਰੂਪ ਹੈਗੇ ਨੇ। ਬੰਦਾ ਨਿੱਜੀ ਤੌਰ 'ਤੇ ਵੀ ਹਉਮੈ ਕਰਦਾ ਹੈ, ਪਰਿਵਾਰਕ ਤੌਰ 'ਤੇ ਵੀ ਕਰਦਾ ਹੈ, ਜਾਤ ਰੂਪ ਵਿੱਚ ਵੀ ਕਰਦਾ ਹੈ, ਬਿਰਾਦਰੀ ਦੇ ਰੂਪ ਵਿੱਚ ਵੀ ਕਰਦਾ ਹੈ। ਫਿਰ ਉਹ ਖਿੱਤੇ ਦੇ ਵਜੋਂ, ਹੁਣ ਦੁਆਬੇ ਵਾਲੇ ਕਹਿੰਦੇ ਅਸੀਂ ਬੜੇ ਸਿਆਣੇ ਹੈਗੇ ਹਾਂ, ਮਾਝੇ ਵਾਲੇ ਕਹਿੰਦੇ ਅਸੀਂ ਬੜੇ ਸਿਆਣੇ ਹੈਗੇ ਹਾਂ, ਮਾਲਵੇ ਵਾਲੇ ਵੀ ਕਹਿੰਦੇ, ਫਿਰ ਪੂਰਾ ਪੰਜਾਬ ਕਹਿੰਦਾ ਕਿ ਅਸੀਂ ਬੜੇ ਵਧੀਆ ਹੈਗੇ ਹਾਂ। ਪਰ ਗੁਰਬਾਣੀ ਤਾਂ ਸਾਨੂੰ ਇਸ ਸਮਝਾਉਂਦੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਸੋ ਨਾਲ ਨਾਲ ਮੈਂ ਗੱਲਾਂ ਤੁਹਾਨੂੰ ਜਿਹੜੀਆਂ ਜੀਵਨ ਦੀਆਂ ਵਿਵਹਾਰਕ ਗੱਲਾਂ ਨੇ ਉਹ ਵੀ ਜੋੜ ਕੇ ਦੱਸ ਰਿਹਾ। ਕਹਿੰਦੇ ਐਂਟਸ ਐਂਡ ਸੈਵਜਿਸ, ਸੈਵਜਿਸ ਜੰਗਲੀ ਬੰਦੇ ਤੇ ਕੀੜੀਆਂ, ਸਟ੍ਰੇਂਜਰਸ ਟੂ ਡੈਥ, ਉਹ ਦੂਜਿਆਂ ਨੂੰ ਹਮਲਾ ਕਰਕੇ ਖਾ ਜਾਂਦੇ ਨੇ, ਮਾਰ ਜਾਂਦੇ ਨੇ। ਪਰ ਅਸੀਂ ਤੇ ਮਨੁੱਖ ਹੈਗੇ ਹਾਂ, ਸਾਡਾ ਸੁਭਾਅ ਕੀੜੀਆਂ ਵਾਲਾ ਤੇ ਸੈਵਜਿਸ ਜਿਹੜੇ ਜੰਗਲਾਂ ਜੰਗਲੀ ਜਾਨਵਰਾਂ ਵਾਲਾ ਨਹੀਂ ਹੋਣਾ ਚਾਹੀਦਾ। ਐਂਡ ਦੋਜ਼ ਹੂ ਹੈਵ ਨੈਵਰ ਟਰੈਵਲਡ ਈਦਰ ਫਿਜ਼ੀਕਲੀ ਔਰ ਮੈਂਟਲੀ, ਔਰ ਖਾਸ ਤੌਰ ਤੇ ਜਿਹੜੇ ਬੰਦੇ ਨੇ ਦੂਜੀ ਦੁਨੀਆ ਨਹੀਂ ਦੇਖੀ, ਕਦੀ ਘਰੋਂ ਬਾਹਰ ਨਹੀਂ ਨਿਕਲੇ, ਪਿੰਡ ਤੋਂ ਬਾਹਰ ਨਹੀਂ ਨਿਕਲੇ, ਸੂਬੇ ਤੋਂ ਬਾਹਰ ਨਹੀਂ ਨਿਕਲੇ, ਜਾਂ ਮਾਨਸਿਕ ਤੌਰ ਤੇ ਉਹਨਾਂ ਨੂੰ ਵੀ ਕਿਤਾਬਾਂ ਵੀ ਨਹੀਂ ਪੜ੍ਹੀਆਂ। ਕਈ ਬੰਦੇ ਐਸੇ ਹੁੰਦੇ ਨੇ ਜੋ ਭਾਵੇਂ ਬਾਹਰ ਜ਼ਿਆਦਾ ਨਹੀਂ ਸਫ਼ਰ ਕੀਤਾ ਹੁੰਦਾ, ਪਰ ਕਿਤਾਬਾਂ ਪੜ੍ਹ ਕੇ ਉਹਨਾਂ ਨੇ ਦੁਨੀਆ ਬਾਰੇ ਬੜਾ ਕੁਝ ਜਾਣ ਲਿਆ ਹੁੰਦਾ ਹੈ। ਸੋ ਫਿਜ਼ੀਕਲੀ ਮਤਲਬ ਆਪਣੇ ਲੱਤਾਂ ਦੇ ਨਾਲ ਭਾਵੇਂ ਨਹੀਂ ਗਏ, ਪਰ ਨਾ ਮੈਂਟਲੀ ਗਏ, ਨਾ ਉਹਨੇ ਕਿਤਾਬਾਂ ਪੜ੍ਹੀਆਂ, ਨਾ ਉਹਨੇ ਕੋਈ ਗਿਆਨ ਹਾਸਿਲ ਕੀਤਾ। ਫਾਇੰਡ ਇਟ ਡਿਫੀਕਲਟ ਟੂ ਟੋਲਰੇਟ, ਉਹਨਾਂ ਲਈ ਦੂਜੇ ਨੂੰ ਸਹਿਨ ਕਰਨਾ ਬੜਾ ਔਖਾ ਜਾਪਦਾ ਹੈ। ਦੀ ਕੁਈਰ ਵੇਜ਼, ਕੁਈਰ ਹੁੰਦਾ ਹੈ ਸਟ੍ਰੇਂਜ, ਹੈਰਾਨੀ ਕਰਨ ਵਾਲੇ, ਅਜੀਬੋ ਗਰੀਬ, ਅਜੀਬੋ ਗਰੀਬ ਵੇਜ਼ ਐਂਡ ਆਊਟਲੈਂਡਿਸ਼। ਆਊਟਲੈਂਡਿਸ਼ ਵੀ ਹੁੰਦਾ ਬੱਚਾ ਬਿਲਕੁਲ, ਜਿਹੜਾ ਬੰਦਾ ਇੱਕਦਮ ਬੋਂਦਲ ਜਿਹਾ ਦੇਖ ਕੇ, ਉਹ ਅੱਛਾ ਲੋਕੀ ਇੱਦਾਂ ਵੀ ਰਹਿੰਦੇ ਨੇ, ਲੋਕੀ ਇੱਦਾਂ ਵੀ ਕਰਦੇ ਨੇ। ਆਊਟਲੈਂਡਿਸ਼ ਹੁੰਦਾ ਬਿਲਕੁਲ ਅਜੀਬੋ ਗਰੀਬ ਬਿਲੀਵਸ ਮੇਰੇ, ਵਿਸ਼ਵਾਸ ਆਫ ਅਦਰ ਨੈਸ਼ਨਲਸ, ਨੈਸ਼ਨਲ ਦਾ ਮਤਲਬ ਵੀ ਦੂਜੀ ਨਾਗਰਿਕਤਾ ਵਾਲੇ ਲੋਕ ਜਿਹੜੇ ਦੂਜੇ ਦੇਸ਼ਾਂ ਦੇ ਵਸਨੀਕ ਨੇ, ਐਂਡ ਅਦਰ ਟਾਈਮਸ ਦੂਜੇ ਸਮਿਆਂ ਵਿੱਚ ਰਹਿੰਦੇ ਨੇ। ਮਤਲਬ ਪੁਰਾਣੀਆਂ ਗੱਲਾਂ ਨੂੰ ਸੁਣ ਕੇ ਅਸੀਂ ਹੈਰਾਨ ਹੁੰਦੇ ਹਾਂ, ਅਦਰ ਸੀਜ਼, ਦੂਜੇ ਸਮੁੰਦਰਾਂ 'ਚ, ਦੂਜੇ ਦੀਪਾਂ 'ਚ ਰਹਿਣ ਵਾਲੇ ਬੰਦੇ ਨੇ, ਐਂਡ ਅਦਰ ਪੋਲੀਟੀਕਲ ਪਾਰਟੀਜ਼, ਜਾਂ ਦੂਜੀ ਕੋਈ ਸਿਆਸੀ ਸੋਚ ਵਾਲੇ ਬੰਦੇ ਨੇ, ਉਹਨਾਂ ਦੀ ਦੂਜੀ ਪਾਰਟੀ ਹੈਗੀ ਹੈ। ਕਹਿੰਦੇ ਦਿਸ ਕਾਇੰਡ ਆਫ ਇਗਨੋਰੈਂਟ ਇਨਟੋਲਰੈਂਸ, ਕਹਿੰਦੇ ਇਸ ਕਿਸਮ ਦੀ ਅਗਿਆਨਤਾ ਭਰਪੂਰ ਅਸਹਿਣਸ਼ੀਲਤਾ, ਇਹ ਦੂਜੇ ਨੂੰ ਨਾ ਝੱਲਣ ਦੀ ਜਿਹੜੀ ਅਗਿਆਨਤਾ ਭਰਪੂਰ ਬਿਰਤੀ ਹੈਗੀ ਹੈ, ਇਸ ਦੀ ਐਂਟੀਥੀਸਿਸ, ਐਂਟੀਥੀਸਿਸ ਹੁੰਦਾ ਬਿਲਕੁਲ ਆਪੋਜ਼ਿਟ ਆਫ ਸਿਵਿਲਾਈਜ਼ਡ ਆਊਟਲੁੱਕ, ਅਤੇ ਇੱਕ ਜਿਹੜਾ ਸੱਭਿਅਕ ਸਮਾਜ ਦੀ ਬਿਲਕੁਲ ਉਲਟ ਹੈਗੀ ਹੈ। ਸੱਭਿਅਕ ਸਮਾਜ ਦੇ ਵਿੱਚ ਭਾਂਤ ਭਾਂਤ ਲੋਕ ਰਲ ਮਿਲ ਕੇ ਰਹਿੰਦੇ ਨੇ, ਅਤੇ ਇਹ ਗੱਲ ਤਾਂ ਸੱਭਿਅਕ ਸਮਾਜ ਦੇ ਵਿੱਚ ਬਿਲਕੁਲ ਉਲਟੀ ਹੋ ਜਾਏਗੀ। ਐਂਟੀਥੀਸਿਸ ਮੈਨੇ ਬਿਲਕੁਲ ਸੱਭਿਅਕ ਸਮਾਜ, ਸੱਭਿਅਕ ਜਿਹੜੀ ਸੋਚ ਹੈ ਉਹਦੇ ਬਿਲਕੁਲ ਉਲਟ ਹੈਗੀ ਹੈ। ਐਂਡ ਇਜ਼ ਵਨ ਆਫ ਦੀ ਗ੍ਰੇਵੈਸਟ ਡੇਂਜਰਸ, ਅਤੇ ਇੱਕ ਹੈ ਕਈ ਖਤਰਿਆਂ 'ਚੋਂ ਸਭ ਤੋਂ ਵੱਡਾ ਗੰਭੀਰ ਖਤਰਾ ਹੈ। ਇਨ ਵਿੱਚ ਅਵਰ ਓਵਰ ਕਰਾਊਡਿਡ ਵਰਲਡ ਇਜ਼ ਐਕਸਪੋਜ਼ਡ, ਟੂ ਵਿੱਚ ਅਵਰ ਓਵਰ ਕਰਾਊਡਿਡ ਵਰਲਡ ਇਜ਼ ਐਕਸਪੋਜ਼ਡ, ਜਿਹਦੇ ਵਿੱਚ ਸਾਡਾ ਇਹ ਭੀੜ ਭੜੱਕੇ ਵਾਲੀ ਦੁਨੀਆ, ਕਿਉਂਕਿ ਹੁਣ ਦੁਨੀਆ ਇੱਕ ਦੂਜੀ ਥਾਂ ਤੋਂ ਜਾਂਦੀ ਹੈ, ਇੱਕ ਦੇਸ਼ ਤੋਂ ਦੂਜੇ ਦੇਸ਼, ਇੱਕ ਸੂਬੇ ਤੋਂ ਦੂਜੇ ਸੂਬੇ, ਸੋ ਸਾਡਾ ਕਈ ਲੋਕਾਂ ਦੇ ਨਾਲ ਵਰਤਾਰਾ ਹੁੰਦਾ। ਸੋ ਇਦਾਂ ਦੇ ਓਵਰ ਕ੍ਰਾਈਡਿਡ ਵਰਲਡ ਵਿੱਚ ਜਿਹੜਾ ਸਾਡਾ ਹੁਣ ਸਾਡਾ ਵਾਹ ਪੈ ਰਿਹਾ, ਉਹਦੇ ਵਿੱਚ ਇਹ ਸੋਚ ਰੱਖਣੀ ਕਿ ਮੈਂ ਹੀ ਬੜਾ ਸਿਆਣਾ, ਮੇਰੇ ਢੰਗ ਤਰੀਕੇ ਬੜੇ ਵਧੀਆ ਨੇ ਤੇ ਬਾਕੀ ਲੋਕ ਸਾਰੇ ਮੂਰਖ ਨੇ, ਇਹ ਬੜੀ ਖਤਰੇ ਵਾਲੀ ਸੋਚ ਹੈ। ਸੋ ਬੱਚੇ ਤੁਸੀਂ ਦੇਖਿਓ ਜਿਹੜੀ ਜਿਹੜੀ ਮੈਂ ਅੰਡਰਲਾਈਨ ਕੀਤੀਆਂ ਗੱਲਾਂ, ਕਹਿੰਦੇ ਦੀ ਐਜੂਕੇਸ਼ਨਲ ਸਿਸਟਮ ਔਟ ਟੂ ਬੀ ਡਿਜ਼ਾਈਨ ਟੂ ਕਰੈਕਟ ਇਟ, ਕਹਿੰਦੇ ਜਿਹੜਾ ਸਾਡਾ ਵਿਦਿਅਕ ਢਾਂਚਾ ਹੈ ਉਹਨੂੰ ਇਸ ਬਿਰਤੀ ਨੂੰ ਠੀਕ ਕਰਨ ਲਈ ਇਹਨੂੰ ਡਿਜ਼ਾਈਨ ਕਰਨਾ ਚਾਹੀਦਾ, ਸਾਡਾ ਵਿਦਿਅਕ ਢਾਂਚਾ ਇਸ ਢੰਗ ਨਾਲ ਬਣਨਾ ਚਾਹੀਦਾ ਕਿ ਉਹ ਇਸ ਬਿਰਤੀ ਨੂੰ ਠੀਕ ਕਰੇ। ਬਟ ਮੱਚ ਟੂ ਲਿਟਲ ਇਜ਼ ਡਨ ਇਨ ਦਿਸ ਡਾਇਰੈਕਸ਼ਨ ਐਟ ਪ੍ਰੈਜੈਂਟ, ਪਰ ਵਰਤਮਾਨ ਕਾਲ ਵਿੱਚ ਇਸ ਦਿਸ਼ਾ ਵਿੱਚ ਬਹੁਤ ਘੱਟ ਹੋ ਰਿਹਾ, ਨਾ ਮਾਤਰ ਕੰਮ ਹੋ ਰਿਹਾ, ਕਿਉਂਕਿ ਇਨ ਐਵਰੀ ਕੰਟਰੀ ਨੈਸ਼ਨਲਿਸਟਿਕ ਫੀਲਿੰਗਸ ਆਰ ਇਜ਼ ਇਨਕਰੇਜ, ਕਿਉਂ ਹਰ ਦੇਸ਼ ਦੇ ਵਿੱਚ ਰਾਸ਼ਟਰਵਾਦ, ਹੁਣ ਸਾਡੇ ਇੰਡੀਆ ਵਿੱਚ ਤਾਂ ਬੱਚਿਓ ਜਦੋਂ ਦੀ ਖਾਸ ਤੌਰ 'ਤੇ ਇਹ ਸਰਕਾਰ ਆਈ ਬੀਜੇਪੀ,
ਵਿੱਚ ਰਾਸ਼ਟਰਵਾਦ ਦਾ ਟੀਕਾ ਤੇ ਰੋਜ਼ ਹਰ ਘੜੀ ਲਾਇਆ ਜਾਂਦਾ ਹੈ। ਟੀਵੀ ਤੇ ਵੀ, ਅਖਬਾਰਾਂ ਦੇ ਵਿੱਚ ਰਾਸ਼ਟਰਵਾਦ ਰਾਸ਼ਟਰਵਾਦ ਤੇ ਵੰਡੀਆਂ ਪਈਆਂ ਜਾਂਦੀਆਂ। ਸੋ ਕਹਿੰਦੇ ਅੱਜ ਦੇ ਦੌਰ ਦੇ ਵਿੱਚ ਜਿਹੜੀ ਆ ਰਾਸ਼ਟਰਵਾਦੀ ਸੋਚ ਵੀ ਸਾਡਾ ਦੇਸ਼ ਬੜਾ ਮਹਾਨ ਹੈਗਾ, ਅਸੀਂ ਬੜੇ ਸਿਆਣੇ ਹੈਗੇ ਆ, ਅਸੀਂ ਵਿਸ਼ਵ ਗੁਰੂ ਹੈਗੇ ਆ, ਦੁਨੀਆ ਦੀ ਸਾਰੀ ਅਕਲ ਸਾਡੇ ਕੋਲ ਹੈਗੀ ਹੈ, ਇਹੋ ਜਿਹੇ ਜਿਹੜੇ ਵਿਸ਼ਵਾਸ ਨੇ ਇਹਨੂੰ ਬਲਕਿ ਹੱਲਾਸ਼ੇਰੀ ਦਿੱਤੀ ਜਾਂਦੀ ਹੈ। ਐਂਡ ਸਕੂਲ ਚਿਲਡਰਨ ਆਰ ਟੌਟ ਵਟ ਦੇ ਆਰ ਓਨਲੀ ਟੂ ਅਰਲੀ ਟੂ ਬਿਲੀਵ। ਤੇ ਸਕੂਲ ਦੇ ਚਿਲਡਰਨ ਨੂੰ ਪਹਿਲੇ, ਸਕੂਲ ਦੇ ਬੱਚਿਆਂ ਨੂੰ ਪਹਿਲੇ ਹੀ ਇਹ ਪਾਠ ਪੜਾ ਦਿੱਤਾ ਜਾਂਦਾ ਵੀ ਤੁਸੀਂ ਬੜੇ ਮਤਲਬ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਵੀ ਇਹ ਗੱਲਾਂ ਜਿਹੜੀਆਂ ਬਚਪਨ ਤੋਂ ਪੜਾ ਦਿੱਤੀਆਂ ਜਾਂਦੀਆਂ, ਦਿਮਾਗ 'ਚ ਪਾ ਦਿੱਤਾ ਜਾਂਦਾ ਵੀ ਤੁਸੀਂ ਤੇ ਬੜੇ ਭਾਗਾਂ ਵਾਲੇ ਹੋ, ਤੁਹਾਡੇ ਵਰਗਾ ਤੇ ਬੰਦਾ ਹੀ ਕੋਈ ਨਹੀਂ ਹੈਗਾ, ਤੁਹਾਡੇ ਵਰਗਾ ਤੇ ਦੇਸ਼ ਕੋਈ ਨਹੀਂ ਹੈਗਾ, ਬਾਕੀ ਸਾਰੇ ਦੇ ਲੋਕੀ ਜੰਗਲੀ ਹੈਗੇ ਨੇ, ਉਹਨਾਂ ਨੂੰ ਅਕਲ ਹੀ ਨਹੀਂ ਹੈਗੀ। ਇਹ ਨਿਆਣਿਆਂ ਨੂੰ ਛੋਟੇ ਹੁੰਦੇ ਹੀ ਇਹ ਵਿਸ਼ਵਾਸ ਕਰਾ ਦਿੱਤਾ ਜਾਂਦਾ ਹੈ ਦੈਟ ਦੀ ਇਨਹੈਬੀਟੈਂਟਸ, ਇਨਹੈਬੀਟੈਂਟਸ ਹੁੰਦੇ ਵਸਨੀਕ ਆਫ ਅਦਰ ਕੰਟਰੀਜ਼, ਆਰ ਮੋਰਲੀ ਐਂਡ ਇੰਟੈਲੈਕਚੁਅਲੀ ਇਨਫੀਰੀਅਰ ਟੂ ਦੋਜ਼ ਆਫ ਦਾ ਕੰਟਰੀ ਇਨ ਵਿਚ ਦੀ ਸਕੂਲ ਚਿਲਡਰਨ ਹੈਪਨ ਟੂ ਰਿਸਾਈਡ। ਤੇ ਉਹਨਾਂ ਨੂੰ ਇਹ ਪੜਾਇਆ ਜਾਂਦਾ ਹੈ ਕਿ ਜਿਹੜੇ ਦੂਜੇ ਦੇਸ਼ਾਂ ਵਿੱਚ ਲੋਕ ਰਹਿੰਦੇ ਨੇ ਉਹ ਬੁੱਧੀ ਦੇ ਤਲ ਤੇ ਤੇ ਨੈਤਿਕਤਾ ਦੇ ਤਲ ਤੇ ਤੁਹਾਡੇ ਤੋਂ ਬਹੁਤ ਨੀਵੇਂ ਨੇ, ਘਟੀਆ ਨੇ, ਤੇ ਤੁਸੀਂ ਬਹੁਤ ਸਿਆਣੇ ਹੈਗੇ ਹੋ। ਇਹ ਗੱਲਾਂ ਦੇ ਪਾਠ ਬੱਚਿਆਂ ਨੂੰ ਪੜਾਇਆ ਜਾਂਦਾ ਹੈ। ਕਹਿੰਦੇ ਇਨ ਆਲ ਦਿਸ ਦੀ ਟੀਚਰਸ ਆਰ ਨੋਟ ਟੂ ਬਲੇਮ, ਪਰ ਕਹਿੰਦੇ ਸਾਰੇ ਵਿੱਚ ਇਹ ਸਾਰੇ ਜੋ ਇਹ ਵਰਤਾਰਾ ਹੈ ਇਹਦੇ ਵਿੱਚ ਟੀਚਰਾਂ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਦੇ ਆਰ ਨੋਟ ਫਰੀ ਟੂ ਟੀਚ ਐਜ਼ ਦੇ ਵੁੱਡ ਵਿਸ਼, ਕਿਉਂਕਿ ਉਹਨਾਂ ਦੇ ਹੱਥ ਬੱਝੇ ਹੋਏ ਨੇ, ਸਿਲੇਬਸ ਬਣਿਆ ਹੋਇਆ, ਉਹਨਾਂ ਨੂੰ ਇਸ ਗੱਲ ਦੀ ਆਜ਼ਾਦੀ ਨਹੀਂ ਕਿ ਉਹ ਪੜ੍ਹਾਉਣ ਜੋ ਪੜ੍ਹਾਉਣ ਦੀ ਉਹ ਇੱਛਾ ਰੱਖਦੇ ਹਨ। ਠੀਕ ਹੈ ਬੱਚੋ, ਇਹ ਤੇ ਹੋ ਗਿਆ ਪੈਰਾਗ੍ਰਾਫ, ਉਹਦੇ ਅਰਥ ਤੇ ਵਿਸ਼ਾ ਵਸਤੂ ਤੁਹਾਨੂੰ ਪਤਾ ਲੱਗ ਗਈ ਹੋਣੀ ਹੈ। ਤੇ ਬੱਚੋ ਇਹ ਅੰਡਰਲਾਈਨ ਕੀਤੀਆਂ ਹੋਈਆਂ ਜਿਹੜੇ ਪੁਆਇੰਟ ਨੇ ਉਹਦਾ ਰਫ ਡਰਾਫਟ ਬਣ ਗਿਆ, ਤੇ ਹੁਣ ਮੈਂ ਤੁਹਾਡੇ ਲਈ ਕਰ ਦਿੱਤੀ ਹੈ ਤਿਆਰ ਪ੍ਰੈਸੀ। ਇਹ ਬੱਚੋ ਇਹਦਾ ਮੈਂ ਵਿਸ਼ਾ ਰੱਖਿਆ, ਮਤਲਬ ਕਿ ਸਿਰਲੇਖ ਰੱਖਿਆ ਟੀਚਿੰਗ ਟੋਲਰੈਂਸ, ਅਰਥਾਤ ਸਹਿਣਸ਼ੀਲਤਾ ਦੀ ਪੜ੍ਹਾਈ ਜਾਂ ਸਹਿਣਸ਼ੀਲਤਾ ਨੂੰ ਪੜ੍ਹਾਉਣਾ। ਠੀਕ ਹੈ, ਸੋ ਇੰਪਾਰਟਿੰਗ, ਇੰਪਾਰਟ ਹੁੰਦਾ ਬੱਚਿਓ ਮਤਲਬ ਕਿ ਪ੍ਰਵਾਹ ਚਲਾਉਣਾ, ਪ੍ਰਵਾਹ ਕਰਨਾ, ਕਿਸੇ ਚੀਜ਼ ਦਾ ਪ੍ਰਵਾਹ ਕਰਨਾ, ਦੂਜੇ ਤੱਕ ਪਹੁੰਚਾਉਣਾ। ਇੰਪਾਰਟਿੰਗ ਟੋਲਰੈਂਸ ਅਰਥਾਤ ਸਹਿਣਸ਼ੀਲਤਾ ਦਾ ਪ੍ਰਵਾਹ ਕਰਨਾ ਕਿਹਨਾਂ ਵੱਲ, ਟੂ ਸਟੂਡੈਂਟਸ, ਵਿਦਿਆਰਥੀਆਂ ਵੱਲ, ਐਂਡ ਹੈਲਪਿੰਗ ਦੈਮ ਐਕਸੈਪਟ ਪੀਪਲ, ਅਤੇ ਉਹਨਾਂ ਦੀ ਇਸ ਗੱਲ 'ਚ ਮਦਦ ਕਰਨੀ ਕਿ ਉਹ ਪ੍ਰਵਾਨ ਕਰਨ ਲੋਕਾਂ ਨੂੰ ਹੂ ਆਰ ਡਿਫਰੈਂਟ ਫਰੋਮ ਅਸ, ਜੋ ਸਾਡੇ ਤੋਂ ਵੱਖਰੇ ਹਨ, ਇਜ਼ ਐਸੈਂਸ਼ੀਅਲ ਫੋਰ ਡੈਮੋਕ੍ਰੇਸੀਜ਼ ਸਰਵਾਈਵਲ। ਇਹ ਜਿਹੜੀ ਵਿੱਦਿਆ ਹੈ, ਇਹ ਜਿਹੜੀ ਸਹਿਣਸ਼ੀਲਤਾ ਸਿਖਾਉਣੀ ਹੈ, ਇਹ ਡੈਮੋਕ੍ਰੇਸੀ, ਲੋਕਤੰਤਰ, ਜਮਹੂਰੀਅਤ ਦੀ ਜੀਂਦੇ ਰਹਿਣ ਲਈ ਬਹੁਤ ਜ਼ਰੂਰੀ ਹੈ। ਕਿਉਂਕਿ ਡੈਮੋਕ੍ਰੇਸੀ ਵਿੱਚ ਭਾਂਤ ਭਾਂਤ ਦੇ, ਸਾਡਾ ਦੇਸ਼ ਹੀ ਦੇਖ ਲਓ ਬੱਚਿਓ, ਸਾਡਾ ਜੋ ਕੌਂਸਟੀਟਿਊਸ਼ਨ ਹੈ ਉਹਨੂੰ ਕਿਹਾ ਜਾਂਦਾ ਯੂਨੀਅਨ ਆਫ ਸਟੇਟਸ, ਇਹ ਇੱਕ ਨੇਸ਼ਨ ਨਹੀਂ ਹੈਗਾ, ਇਟਸ ਅ ਕਲੈਕਸ਼ਨ ਆਫ ਨੇਸ਼ਨਸ। ਪੰਜਾਬ ਆਪਣਾ ਨੇਸ਼ਨ ਹੈ, ਤਮਿਲਨਾਡੂ ਆਪਣਾ ਨੇਸ਼ਨ ਹੈ, ਯੂਪੀ ਆਪਣਾ ਨੇਸ਼ਨ ਹੈ, ਹਰ ਦੇਸ਼ ਹਰ ਸੂਬੇ ਦੀ ਆਪਣੀ ਬੋਲੀ ਹੈ, ਆਪਣਾ ਕਲਚਰ ਹੈ, ਆਪਣੇ ਤਿਉਹਾਰ ਨੇ, ਆਪਣਾ ਖਾਣਾ ਪੀਣਾ, ਠੀਕ ਹੈ ਨਾ। ਅਤੇ ਸਾਰਿਆਂ ਨੂੰ ਪ੍ਰਫੁੱਲਿਤ ਕਰਨ ਦਾ ਜੋ ਕੌਂਸਟੀਟਿਊਸ਼ਨ ਹੈ, ਸੰਵਿਧਾਨ ਹੈ, ਉਹਦੇ ਵਿੱਚ ਗੱਲ ਕੀਤੀ ਗਈ ਹੈ। ਕਹਿੰਦੇ ਦੀ ਨੈਚੁਰਲ ਟੈਂਡੈਂਸੀ, ਜਿਹੜੀ ਕੁਦਰਤੀ ਮਨੁੱਖ ਦੇ ਅੰਦਰ ਇਹ ਬਿਰਤੀ ਬਣੀ ਹੋਈ ਹੈ, ਟੈਂਡੈਂਸੀ ਬਿਰਤੀ ਟੂ ਮੌਕ, ਮੌਕ ਮੈਨੇ ਟਿੱਚਰ ਕਰਨੀ, ਦੂਜੇ ਦੀ ਗੱਲ ਨੂੰ ਮਜ਼ਾਕ ਉਡਾਉਣਾ, ਦੂਜੇ ਨੂੰ ਨੀਵਾਂ ਕਰਕੇ ਦੇਖਣਾ, ਟੂ ਮੌਕ ਅਦਰਸ ਕਸਟਮਸ ਐਂਡ ਵੇਸ, ਦੂਜਿਆਂ ਦੇ ਰਿਵਾਜ਼ ਅਤੇ ਢੰਗ ਤਰੀਕਿਆਂ ਨੂੰ ਟਿੱਚਰ ਕਰਨੀ, ਇਜ਼ ਡੇਂਜਰਸ ਇਨ ਦਿਸ ਗਲੋਬਲਾਈਜ਼ਡ ਐਂਡ ਡਾਈਵਰਸ ਵਰਲਡ। ਇਹ ਜਿਹੜੀ ਬਿਰਤੀ ਹੈ, ਇਹ ਸਾਡਾ ਜਿਹੜਾ ਇੱਕ ਅਸੀਂ ਕਹਿੰਦੇ ਹਾਂ ਦੁਨੀਆ ਪਿੰਡ ਬਣ ਗਈ ਹੈ ਅਤੇ ਭਾਂਤ ਭਾਂਤ ਦੇ ਵਿੱਚ ਲੋਕ ਰਹਿੰਦੇ ਨੇ, ਉਹਦੇ ਵਿੱਚ ਇਹ ਜਿਹੜੀ ਬਿਰਤੀ ਹੈ ਇਹ ਬੜੀ ਖਤਰਨਾਕ ਹੈ, ਡੇਂਜਰਸ ਹੈ। ਅਨਫੋਰਚੁਨੇਟਲੀ ਕਹਿੰਦੇ ਬਦਕਿਸਮਤੀ ਦੇ ਨਾਲ ਦੀ ਕਰੰਟ ਐਜੂਕੇਸ਼ਨ ਸਿਸਟਮ, ਜਿਹੜਾ ਮੌਜੂਦਾ ਸਾਡਾ ਵਿੱਦਿਅਕ ਢਾਂਚਾ ਹੈ, ਇੰਬਿਊਡ ਵਿਦ ਨੈਸ਼ਨਲਿਸਟਿਕ ਸੈਂਟੀਮੈਂਟਸ, ਜਿਹੜਾ ਕਿ ਉਹ ਢਾਂਚਾ ਜਿਹੜਾ ਹੈਗਾ ਉਹ ਰਾਸ਼ਟਰਵਾਦ ਦੇ ਜਿਹੜੇ ਇੰਬਿਊਡ ਉਹਨੇ ਰੰਗਿਆ ਹੋਇਆ, ਰਾਸ਼ਟਰਵਾਦ ਦੇ ਜਜ਼ਬਿਆਂ ਵਿੱਚ ਜਿਹੜਾ ਰੰਗਿਆ ਹੋਇਆ, ਜਿਹ 'ਚ ਉਹਦੀ ਪੜ੍ਹਾਈ ਕਰਾਈ ਜਾਂਦੀ ਹੈ, ਪੋਜ਼ਿਸ ਐਨ ਓਬਸਟੇਕਲ ਟੂ ਟੀਚਰਸ ਫਰੀਡਮ। ਇਹ ਜਿਹੜਾ ਗੱਲ ਹੈਗੀ ਹੈ, ਰਾਸ਼ਟਰਵਾਦ ਦੀ ਖੁਰਾਕ ਜਿਹੜੀ ਦਿੱਤੀ ਜਾਂਦੀ ਹੈ, ਵਾਧੂ ਦਾ ਟੀਕਾ ਲਾਇਆ ਜਾਂਦਾ ਹੈ, ਇਹ ਜਿਹੜੇ ਟੀਚਰ ਨੇ, ਜਿਹੜੇ ਉਸਤਾਦ ਨੇ, ਉਹਨਾਂ ਦੀ ਆਜ਼ਾਦੀ ਦੇ ਵਿੱਚ ਇੱਕ ਬੜਾ ਵੱਡਾ ਅੜਿੱਕਾ ਹੈ। ਅਤੇ ਅੜਿੱਕਾ ਕਿਸ ਗੱਲ ਦਾ? ਇਨ ਇੰਸਟਿਲਿੰਗ, ਇੰਸਟਿਲ ਹੁੰਦਾ ਬੱਚਿਓ ਪਾਉਣਾ, ਪ੍ਰਵੇਸ਼ ਕਰਾਉਣਾ, ਇੰਸਟਿਲਿੰਗ ਦਿਸ ਮਚ ਨੀਡਿਡ ਵਰਚੂ, ਵਰਚੂ ਹੁੰਦਾ ਬੱਚਿਓ ਗੁਣ, ਮਚ ਨੀਡਿਡ ਜਿਹੜਾ ਅਤਿ ਲੋੜੀਂਦਾ ਗੁਣ ਜਿਹੜਾ ਹੈ ਕਿ ਅਸੀਂ ਇੱਕ ਦੂਜੇ ਨੂੰ ਸਹਿਣ ਕਰੀਏ, ਅਗਰ ਮੇਰੇ ਵਿਚਾਰ ਦੂਜੇ ਦੇ ਵਿਚਾਰ ਨਾਲ ਨਹੀਂ ਰਲਦੇ ਤਾਂ ਇਹ ਨਹੀਂ ਕਿ ਮੈਂ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਵਾਂ, ਮੈਂ ਉਹਨੂੰ ਕੁੱਟਣਾ ਸ਼ੁਰੂ ਕਰ ਦੇਵਾਂ, ਸਾਡੇ ਇੱਕ ਰਿਵਾਜ਼ ਹੋ ਗਿਆ ਅੱਜ, ਜੇ ਮੇਰੇ ਤੋਂ ਵੱਖਰੇ ਵਿਚਾਰ ਵਾਲਾ ਬੰਦਾ ਮਿਲ ਗਿਆ ਤਾਂ ਉਹਨੂੰ ਕਹਿ ਦਿਓ ਜੀ ਇਹ ਤਾਂ ਦੇਸ਼ ਵਿਰੋਧੀ ਹੈਗਾ, ਇਹ ਤਾਂ ਪਾਕਿਸਤਾਨੀ ਹੈਗਾ, ਇਹ ਤਾਂ ਅੱਤਵਾਦੀ ਹੈਗਾ, ਇਹ ਤਾਂ ਏਜੰਸੀਆਂ ਦਾ ਬੰਦਾ ਹੈਗਾ, ਇਹ ਕੋਈ ਜਾਸੂਸ ਹੈਗਾ, ਇਹ ਉਹਨੂੰ ਕਹਿੰਦੇ ਤੂੰ ਪਾਕਿਸਤਾਨ ਚਲਾ ਜਾ, ਇਹ ਇੱਕ ਫੈਸ਼ਨ ਹੀ ਬਣ ਗਿਆ ਸਾਡੇ ਇੱਥੇ। ਸੋ ਕਹਿੰਦੇ ਮਚ ਨੀਡਿਡ ਵਰਚੂ
इन देयर पुपिल्स। पुपिल्स होंगे बच्चे स्टूडेंट्स विद्यार्थी। सो जो टीचर ने उन्होंने हाथ बजे हुए हैं उन्होंने यह फ्रीडम नहीं हैगी कि वो अपने बच्चों को यह जोड़ा गुण है मच नीडेड गुण जोड़ा अति लोड़ीदा गुण है सहन शक्ति का वो अपने बच्चों में इस गल का प्रवेश कराया जाए क्योंकि उन्होंने हाथ बजे हुए हैं उस सिलेबस जिस तरह बनया उदा उन्होंने पढ़ाना पैदा। सो ऐसे प्यारे विद्यार्थियों तुहाडी एक्सरसाइज नंबर 26 बड़ा वधिया है नाल साडी लैंग्वेज की प्रैक्टिस भी हो रही है ते नाल नाल सानू कुछ चंगीआं गल्लां भी सीखण नूं मिल रही हैं। सो प्यारे विद्यार्थियों इसी तरह नेम नाल उत्साह नाल अपनी पढ़ाई करी चलो ते अगले वीडियो तक लई रब राखा। तुहाडा सारिआं दा बहुत बहुत धन्नवाद।